ਅੱਜ ਕੱਲ੍ਹ ਬੜਾ ਵਾਤਾਵਰਨ ਦਾ ਪ੍ਰਦੂਸ਼ਣ ਦਾ ਸ਼ੋਰ ਪੈਂਦਾ ਹੈਗਾ ਜੀ, ਵਾਤਾਵਰਨ ਬਹੁਤ ਖਰਾਬ ਹੋ ਗਿਆ। ਪਰ ਵਾਤਾਵਰਨ ਜਿਹੜਾ ਹੈਗਾ ਉਹ ਵਾਤਾਵਰਨ ਇਸ ਕਰਕੇ ਖਰਾਬ ਹੋ ਰਿਹਾ ਕਿ ਬਹੁਤ ਸਾਰਾ ਜਿਹੜਾ ਦਰਖਤ ਹੈ ਉਹ ਕੱਟਿਆ ਗਿਆ। ਅੱਜ ਮੈਂ ਇੱਧਰ ਆਇਆ ਸੀ ਹੁਸ਼ਿਆਰਪੁਰ ਇਲਾਕੇ ਦੇ ਵਿੱਚ, ਮੇਰੇ ਮਿੱਤਰ ਨੇ ਸਾਡੇ ਤਰਸੂ ਸਿਟੀ ਇਕਾਈ ਦੇ, ਅਤੇ ਉਹਨਾਂ ਕੋਲ ਮੈਂ ਰਾਤ ਠਹਿਰਿਆ ਹੋਇਆ ਸੀ। ਇੱਥੇ ਆ ਕੇ ਮੈਂ ਦੇਖਿਆ ਪਿੰਡ ਹੈਗਾ ਤਲਵੰਡੀ ਜਟਾਂ, ਇੱਥੇ ਮੈਂ ਦੇਖਿਆ ਘਰ ਘਰ ਦੇ ਵਿੱਚ ਗ੍ਰੀਨਰੀ ਲੱਗੀ ਹੋਈ ਆ। ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਆਹ ਦੇਖੋ ਇਹ ਮੇਰੇ ਦੋਸਤ ਦਾ ਪਲਾਟ ਹੈ ਇੱਕ ਪਾਸੇ ਖਾਲੀ, ਇਹਦੇ ਵਿੱਚ ਇਹਨਾਂ ਨੇ ਬੱਲਾਂ ਲਾਈਆਂ ਹੋਈਆਂ ਨੇ, ਪੌਦੇ ਲਾਏ ਹੋਏ ਨੇ, ਦਰਖਤ ਲਾਏ ਹੋਏ ਨੇ, ਫਲਾਂ ਦੇ, ਫਰੂਟ ਦੇ, ਸਬਜ਼ੀ ਦੇ, ਹੋਰ ਕਿੰਨਾ ਕੁਛ ਮਤਲਬ ਲਾਇਆ ਹੋਇਆ। ਅਤੇ ਮੈਨੂੰ ਇੱਥੇ ਆ ਕੇ ਕਮਾਲ ਦੀ ਚੀਜ਼ ਦੇਖਣ ਮਿਲੀ ਕਿ ਇਕੱਲੀ ਇਸ ਪਲਾਟ ਦੇ ਵਿੱਚ ਹੀ ਨਹੀਂ ਹੈ, ਪਿੰਡ ਦੇ ਵਿੱਚ ਹੋਰ ਵੀ ਜਿੰਨੇ ਵੀ ਪਲਾਟ ਕਿਸੇ ਦੇ ਪਏ ਆ, ਖਾਲੀ ਥੋੜ੍ਹਾ ਵੀ ਜਗ੍ਹਾ ਪਈ ਹੈ, ਉੱਥੇ ਹਰੇਕ ਥਾਂ ਦੇ ਉੱਤੇ ਗ੍ਰੀਨਰੀ ਲੱਗੀ ਹੋਈ ਹੈ, ਦਰਖਤ ਲੱਗੇ ਹੋਏ ਨੇ, ਆਹ ਤੁਸੀਂ ਦੇਖ ਸਕਦੇ ਹੋ। ਅਤੇ ਆਹ ਦੇਖੋ ਜੀ, ਆਹ ਮੇਰੇ ਦੋਸਤ ਦਾ ਘਰ ਹੈ, ਅਤੇ ਘਰ ਦੇ ਵਿੱਚ ਆ ਦੇਖੋ ਕਿੱਡੇ ਵੱਡੇ ਵੱਡੇ ਦਰਖਤ ਲੱਗੇ ਹੋਏ ਆ। ਉਹ ਪਰਲੇ ਪਾਸੇ ਗੁਆਂਢੀਆਂ ਦੇ, ਉਹਨਾਂ ਦੇ ਵੀ ਬੜੇ ਬੜੇ ਦਰਖਤ ਲੱਗੇ ਹੋਏ ਆ। ਇੱਧਰ ਦਾ ਇੱਕ ਨਾਲ ਦਾ ਪਲਾਟ ਹੋਰ ਹੈ, ਇੱਥੇ ਵੀ ਬੜੇ ਬੜੇ ਦਰਖਤ ਲੱਗੇ ਹੋਏ ਆ। ਕਿਸੇ ਪਾਸੇ ਨਿਗਾਹ ਮਾਰ ਲਓ, ਹਰ ਘਰ ਦੇ ਵਿੱਚ ਦਰਖਤ, ਪੌਦੇ, ਆਹ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਆਹ ਸਾਹਮਣੇ ਦੋ ਪਲਾਟ ਪਏ ਆ, ਖਾਲੀ ਪਲਾਟ ਨੇ ਇਹ, ਇਹਦੇ ਵਿੱਚ ਵੀ ਆਹ ਦਰਖਤ ਲੱਗੇ ਹੋਏ ਆ, ਬੂਟੇ ਲੱਗੇ ਹੋਏ ਆ, ਦੂਰ ਦੂਰ ਤੋਂ ਚਾਰ ਸਵੇਰੇ ਇੰਨੀ ਗ੍ਰੀਨਰੀ ਹੈ ਦੋਸਤੋ। ਇੱਕ ਕਮਾਲ ਹੈ, ਆਹ ਇੱਕ ਨਾਲ ਤੀਜਾ ਘਰ ਹੋਰ ਪਿਆ ਜੀ, ਆਹ ਦੇਖੋ ਛੋਟੇ ਛੋਟੇ ਘਰ ਨੇ, ਅਤੇ ਛੋਟੇ ਛੋਟੇ ਘਰਾਂ ਦੇ ਵਿੱਚ ਵੀ ਕਿੰਨੇ ਵੱਡੇ ਵੱਡੇ ਦਰਖਤ ਲੱਗੇ ਹੋਏ ਆ, ਕਿੰਨੀ ਜ਼ਿਆਦਾ ਗ੍ਰੀਨਰੀ ਹੈ। ਬੜਾ ਮਨ ਨੂੰ ਸਕੂਨ ਮਿਲਿਆ ਇੱਥੇ ਆ ਕੇ। ਸਾਡੇ ਇੱਧਰ ਸਾਰਿਆਂ ਨੂੰ ਸ਼ੌਂਕ ਹੈ ਤਕਰੀਬਨ ਜੀ, ਮੈਨੂੰ ਵੀ ਜਿੱਦਾਂ ਬਚਪਨ ਤੋਂ ਸ਼ੌਂਕ ਹੈਗਾ ਸਬਜ਼ੀ ਫੁੱਲ ਫਲ ਲਾਉਣ ਦਾ ਜੀ, ਬੂਟੇ ਪੱਟੇ, ਅਤੇ ਤਕਰੀਬਨ ਸਾਰਿਆਂ ਨੂੰ ਇੱਦਾਂ ਸ਼ੌਂਕ ਹੈਗਾ ਜੀ। ਜਿਨ੍ਹਾਂ ਦੇ ਵੀ ਘਰਾਂ ਦੇ ਵਿੱਚ ਜਗ੍ਹਾ ਥੋੜ੍ਹੀ ਬਹੁਤੀ ਮਿਲਦੀ ਆ, ਉਹ ਸਾਰੇ ਬੂਟੇ ਲਾ ਲੈਂਦੇ ਆ, ਅਤੇ ਉਹਦੇ ਨਾਲ ਇੱਕ ਤਾਂ ਆਪਣੇ ਆਪ ਨੂੰ ਵੀ ਵਧੀਆ ਫੀਲ ਹੁੰਦਾ। ਇੱਥੇ ਉਹਨਾਂ ਨਾਲ ਹਵੇਲੀ ਹੈਗੀ ਆ ਮੇਰੀ, ਅਤੇ ਉੱਥੇ ਮੈਂ ਤਕਰੀਬਨ ਚੀਕੂ ਦਾ ਬੂਟਾ ਲਾਇਆ ਜੀ, ਚੀਕੂ, ਲੀਚੀ, ਅੰਬ, ਅੰਗੂਰ, ਪਪੀਤਾ, ਨਿੰਬੂ, ਗੱਭੂ ਗੋਸ਼ਾ, ਅਤੇ ਸੌਂਜਣੇ ਦਾ ਵੀ ਲਾਇਆ ਬੂਟਾ ਜੀ, ਤੁਸੀਂ ਦੇਖਿਆ ਜੀ ਵੀ ਸੌਂਜਣੇ ਦਾ ਬੂਟਾ ਵੀ ਲੱਗਾਇਆ, ਨਿੰਮ ਦਾ ਵੀ ਲੱਗਾਇਆ ਜੀ। ਅਤੇ ਮਤਲਬ ਮੈਂ ਚਾਹੁੰਦਾ ਵੀ ਹਰੇਕ ਤਰ੍ਹਾਂ ਦਾ ਫਰੂਟ ਜਿੰਨੇ ਵੀ ਹੈਗੇ ਉਹ ਸਾਰੇ ਇੱਕ ਇੱਕ ਬੂਟਾ ਲਾਉਣਾ ਜ਼ਰੂਰ ਘਰ ਦੇ ਵਿੱਚ ਹਵੇਲੀ 'ਚ, ਅਤੇ ਨਾਲ ਹੀ ਆਲੇ ਦੁਆਲੇ ਬਾੜ ਦੇ ਨਾਲ ਨਾਲ ਫੁੱਲਦਾਰ ਬੂਟੇ ਵੀ ਲਾਏ ਹੈਗੇ ਆ। ਉਹਨਾਂ ਦੇ ਵਿੱਚੋਂ ਪਪੀਤੇ ਮੈਂ ਤਕਰੀਬਨ ਖਾ ਚੁੱਕਾ, ਲੱਗਦੇ ਸੀਗੇ ਆ ਲੱਗੇ ਪਿੱਛੇ ਪਪੀਤੇ, ਅੰਜੀਰਾਂ ਦਾ ਬੂਟਾ ਵੀ ਹੈਗਾ ਜੀ, ਉਹ ਹੁਣ ਵੀ ਮਤਲਬ ਦੋ ਚਾਰ ਪੱਕੀਆਂ ਹੋਣੀਆਂ ਹਲੇ ਵੀ ਜਿਹਦੇ। ਬਾਕੀ ਜਾਮਣ, ਅੰਬ ਲੋਕਾਂ ਨੂੰ ਜਿਹਨਾਂ ਨੂੰ ਸ਼ੌਂਕ ਹੈਗਾ ਉਹ ਫਲਦਾਰ ਵੀ ਲਾ ਲੈਂਦੇ ਆ, ਨਹੀਂ ਤਾਂ ਇਹ ਤਾਂ ਹੈਗਾ ਨਾ ਇੱਕ ਨਿੰਬੂ ਹੁੰਦਾ, ਇਹ ਵੀ ਤਕਰੀਬਨ ਹਰੇਕ ਘਰ ਦੇ ਵਿੱਚ ਮਿਲ ਜੂਗਾ, ਦੇਗ ਤੂਤ ਵੀ ਹਰੇਕ ਘਰ 'ਚ ਮਿਲ ਜੂਗਾ। ਇਹਦੇ 'ਚ ਫਿਰ ਇਹ ਮਤਲਬ ਵੀ ਬਹੁਤਾ ਦਰ ਤੁਹਾਨੂੰ ਫਲ ਫਰੂਟ ਵਗੈਰਾ ਜਾਂ ਸਬਜ਼ੀਆਂ ਵਗੈਰਾ ਖਰੀਦੀਆਂ ਨੇ, ਬਹੁਤ ਘੱਟ ਲੋੜ ਪੈਂਦੀ ਹੋਊਗੀ ਜੀ। ਸਬਜ਼ੀਆਂ ਦੀ ਗੱਲ ਇੱਦਾਂ ਹੈਗੀ ਹੈ ਜੀ, ਹੁਣ ਮੇਰੀ ਜਗ੍ਹਾ ਤਾਂ ਹੈਗੀ ਆ ਕਨਾਲ ਕੀ ਜਗ੍ਹਾ ਹੈਗੀ ਆ ਜੀ, ਵਿੱਚੋਂ ਚਲੋ ਪਸ਼ੂਆਂ ਵਾਲੀ ਜਗ੍ਹਾ ਰੱਖੀ ਹੈਗੀ ਆ। ਤਕਰੀਬਨ ਮੇਰਾ ਖਿਆਲ 15 ਕੁ ਮਰਲੇ ਹੋਣੇ ਆ ਜਿਹਦੇ ਵਿੱਚ ਅਸੀਂ ਫਲ ਫੂਲ ਬੂਟੇ ਸਬਜ਼ੀ ਲਾਈ ਦੀ ਆ, ਉਹਨੇ ਦੇ ਵਿੱਚੋਂ ਦੇਖ ਲਓ ਜੀ ਸਾਰੇ ਮਹੱਲੇ ਨੂੰ ਮਤਲਬ ਸਬਜ਼ੀ ਖਿਲਾਈ ਦੀ ਆ ਜੀ। ਜਦੋਂ ਸਬਜ਼ੀ ਲੱਗਦੀ ਭਿੰਡੀਆਂ ਮਨ ਲਾ ਲਓ ਉਹ ਆਪ ਕਿੰਨੀਆਂ ਖਾ ਲੈਣੀਆਂ ਜੀ, ਉਹ ਆਲੇ ਦੁਆਲੇ ਤਕਰੀਬਨ ਆਂਢੇ ਗੁਆਂਢੇ ਹੁੰਦੇ ਦੇਣੀਆਂ। ਫਿਰ ਆ ਵੇਲਣ ਲੱਗੀਆਂ ਉਹ ਵੀ ਤਕਰੀਬਨ ਟੋਕਰਿਆਂ ਦੇ ਟੋਕਰੇ ਲੱਗਦੇ ਜੀ, ਉਹ ਵੀ ਅਸੀਂ ਭਰ ਭੁਰ ਕੇ ਤਾਂ ਫਿਰ ਆਲੇ ਦੁਆਲੇ ਗੁਆਂਢੀਆਂ ਨੂੰ ਦੇਈਦੇ ਆ ਜੀ। ਪਿਛਲੇ ਸਾਲ ਕਰੇਲੇ ਸੀਗੇ, ਹੁਣ ਸਾਡੇ ਦੋਸਤ ਮਾਸਟਰ ਜੀ ਸੁਖਜੀਤ ਜੀ ਆ, ਬਲਵਿੰਦਰ ਜੀ ਆ, ਡਾਕਟਰ ਘਮੱਕੜ ਚੌਕੜੀ ਜਿਹੜੀ ਮਸ਼ਹੂਰ ਆ ਸਾਡੀ, ਉਹ ਤਕਰੀਬਨ ਸਾਰਿਆਂ ਨੂੰ ਹੀ ਸਬਜ਼ੀਆਂ ਮਤਲਬ ਪੂਰੀਆਂ ਖਾਣੀਆਂ ਜੀ ਪਿਛਲੇ ਸਾਲ। ਹਾਂ, ਅਤੇ ਹੁਣ ਆ ਫੁੱਲਾਂ ਦਾ ਸੀਜ਼ਨ ਆ, ਹੁਣ ਫੁੱਲਾਂ ਦੀ ਪਨੀਰੀ ਤਕਰੀਬਨ ਬੀਜਣ ਲੱਗੇ ਆ, ਅਤੇ ਜੇ ਤੁਸੀਂ ਕਿਤੇ ਜਨਵਰੀ ਫਰਵਰੀ ਦੇ ਨੇੜੇ ਆਉਂਗੇ ਤਾਂ ਤੁਹਾਨੂੰ ਸਾਰੇ ਐਨ ਫੁੱਲ ਹੀ ਫੁੱਲ ਦਿਸਣਗੇ ਇੱਥੇ। ਹਾਂਜੀ, ਇਸ ਵਾਤਾਵਰਨ ਵਾਸਤੇ ਤੁਸੀਂ ਮਤਲਬ ਲੋਕਾਂ ਨੂੰ, ਸਾਡੇ ਸਮਾਜ ਨੂੰ, ਸਾਡੇ ਦੇਸ਼ ਦੇ ਇੱਧਰ ਕੀ ਕਹਿਣਾ ਚਾਹੁੰਦੇ ਜੀ? ਮੈਂ ਤਾਂ ਇਹ ਚਾਹੂੰਗਾ ਵੀ ਜਿੰਨੇ ਕੁ ਦਰੱਖਤ ਤੁਸੀਂ ਲਾ ਸਕਦੇ ਹਾਂ ਵੱਧ ਤੋਂ ਵੱਧ ਲਾਓ, ਇੱਕ ਤਾਂ ਤੁਹਾਡੀ ਯਾਦਗਾਰ ਬਣਦੀ। ਹੁਣ ਮੈਂ ਅਤੇ ਮੈਂ ਤਾਂ ਚਾਹੁੰਦਾ ਵੀ ਸਾਰੇ ਹੀ ਮਤਲਬ ਜੇ ਬਹੁਤਾ ਨਹੀਂ ਤਾਂ ਦੋ ਦੋ ਚਾਰ ਚਾਰ ਬੂਟੇ ਤਾਂ ਲਾਓ ਨਾ ਹਰੇਕ ਬੰਦਾ, ਉਹਦੇ ਨਾਲ ਚਲੋ ਵਾਤਾਵਰਨ 'ਚ ਵੀ ਫਰਕ ਪੈਂਦਾ ਅਤੇ ਕੁਛ ਦਿੱਖ ਵੀ ਬਦਲਦੀ ਆ, ਬਾਕੀ ਵਾਤਾਵਰਨ 'ਚ ਤਾਂ ਫਰਕ ਪੈਣਾ ਹੀ ਪੈਣਾ ਜੀ। ਹਾਂ, ਜਿੰਨੇ ਬੂਟੇ ਲਾਵਾਂਗੇ ਉਹਦਾ ਫਾਇਦਾ ਹੀ ਹੋਊਗਾ, ਨੁਕਸਾਨ ਕੋਈ ਨਹੀਂ।